Mr. Singh Productions presents सही जन सोहणी
ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ। ਸੋਹਣੇ ਦੇ ਦਰਬਾਰ 'ਚ ਬੈਠੇ ਸੋਹਣੇ ਦੇ, ਇਹ ਬਾਜਾਂ ਵਾਲੇ ਦਾ ਦਰਬਾਰ ਹੈ, ਬਾਜਾਂ ਵਾਲੇ ਦੇ ਸੇਵਕ ਦਾ ਦਰਬਾਰ ਹੈ। ਸੋਹਣੇ ਦੇ ਦਰਬਾਰ ਦੇ ਵਿੱਚ ਅਤੇ ਉਹ ਜਿਵੇਂ ਸੋਹਣੇ ਬਾਜਾਂ ਵਾਲੇ ਨੂੰ ਲੱਗੇ, ਆਹ ਜ਼ਰੀਆ ਸਤਿਗੁਰੂ ਜੀ ਨੇ ਰਸਤਾ ਦਿੱਤਾ ਹੈ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ, ਜਿਹੜੀ ਸੰਗਤ ਬਾਹਰ, ਕਿਉਂਕਿ ਬਹੁਤ ਪਿਆਰ ਦੇ ਵਿੱਚ ਤੁਸੀਂ ਸਾਰੀਆਂ ਸੰਗਤਾਂ ਪੰਡਾਲ 'ਚ ਬੈਠੇ, ਅਤੇ ਜਿਹੜੀਆਂ ਸੰਗਤਾਂ ਬਾਹਰ ਜਾਂ ਉਹ ਬਾਹਰ ਪਾਰਕ ਦੇ ਵਿੱਚ ਬੈਠੀਆਂ ਧੁੱਪ ਸੇਕ ਰਹੀਆਂ। ਦੇਖੋ ਕਈ ਵਾਰੀ ਅਸੀਂ ਹਾਜ਼ਰ ਹੋ ਕੇ ਵੀ ਹਾਜ਼ਰ ਨਹੀਂ ਹੁੰਦੇ, ਗੈਰ ਹਾਜ਼ਰ ਹੋ ਜਾਂਦੇ। ਆਖੋ ਸਤਨਾਮ। ਤਨ ਦੀ ਹਾਜ਼ਰੀ ਮਾਲਕ ਕਹਿੰਦੇ ਇੰਨੀ ਅਹਿਮੀਅਤ ਨਹੀਂ ਜਿੰਨੀ ਮਨ ਦੀ ਹਾਜ਼ਰੀ ਚਾਹੀਦੀ ਹੈ। ਅਤੇ ਇਸ ਲਈ ਤੁਹਾਡੇ ਚਰਨਾਂ 'ਚ ਬੇਨਤੀ, ਜਿਹੜੇ ਮੇਰੇ ਵੀਰ ਗੁਰੂ ਕੇ ਪਿਆਰੇ ਵਿਚਰ ਰਹੇ ਨੇ, ਮੇਰੀਆਂ ਭੈਣਾਂ ਬੇਬੀਆਂ ਸਾਰੇ, ਜਿੰਨੇ ਮਾਵਾਂ ਭੈਣਾਂ ਸਾਰੇ, ਕਿਰਪਾ ਚਰਨਾਂ ਤੁਹਾਡੇ ਬੇਨਤੀ ਹੈ, ਆਪ ਜੀ ਸੰਗਤ ਵਿੱਚ ਇੱਥੇ ਦਰਬਾਰ ਦੇ ਵਿੱਚ ਆਓ, ਦੀਵਾਨ ਦੇ ਵਿੱਚ ਆਓ, ਤਾਂ ਕਿ ਅਸੀਂ ਰਲ ਕੇ ਮੇਰੇ ਬਾਜਾਂ ਵਾਲੇ ਦੀ ਖੁਸ਼ੀਆਂ ਲਈਏ ਜੀ। ਆਓ ਸਾਰੇ ਕਿਰਪਾ ਕਰੋ। ਵਾਹੋ ਵਾਹੋ ਕਰੇ ਸਹੀ ਜਨ ਸੋਹਣੇ, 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 ਸੱਚ ਕਈ ਬਾਜ ਮੇਰੇ ਬਾਜਾਂ ਵਾਲੇ ਨੂੰ ਇਸ ਵੇਲੇ ਤੁਸੀਂ ਬਹੁਤ ਸੋਹਣੇ ਲੱਗ ਰਹੇ, ਬਹੁਤ ਸੋਹਣੇ ਲੱਗ ਰਹੇ। ਸਾਹਿਬ ਕਹਿੰਦੇ ਮੈਨੂੰ ਨੀ ਵੇਖਣਾ ਤੂੰ ਗੋਰਾ ਏ ਤੂੰ ਕਾਲਾ ਏ, ਮੈਨੂੰ ਨੀ ਵੇਖਣਾ ਤੂੰ ਲੰਮਾ ਏ ਤੂੰ ਗਿੱਠਾ ਏ, ਮੈਨੂੰ ਨੀ ਵੇਖਣਾ ਤੂੰ ਪਤਲਾ ਹੈ ਮੋਟਾ ਹੈ ਅਮੀਰ ਹੈ ਗਰੀਬ ਹੈ, ਕੱਖਾਂ 'ਚ ਰਹਿੰਦਾ ਹੈ ਕਿ ਮਹਿਲਾਂ 'ਚ ਰਹਿੰਦਾ। ਸਾਹਿਬ ਕਹਿੰਦੇ ਆਹ ਜਿਹੜਾ ਤੂੰ ਕੰਮ ਕਰ ਰਿਹਾ ਨਾ, ਭਜਨ ਕਰ ਰਿਹਾ, ਆਹ ਬੰਦਗੀ ਕਰ ਰਿਹਾ, ਇਹਦੇ ਕਰਕੇ ਤੇਰੀ ਜਿੰਦ ਸੋਹਣੀ ਹੋ ਰਹੀ ਹੈ। ਸਤਨਾਮ। ਸਾਰੀ ਜ਼ਿੰਦਗੀ ਅਸੀਂ ਸਰੀਰ ਨੂੰ ਸੁਪਣ ਦੇ ਵਿੱਚ, ਦੁਨੀਆਂ ਨੂੰ ਸੋਹਣੇ ਲੱਗੀਏ, ਸਰੀਰ ਨੂੰ ਸਵਾਰਨ ਦੇ ਵਿੱਚ ਲੱਗੇ ਰਹਿੰਦੇ ਹਾਂ। ਸਵਾਰਨਾ ਮਾਲਕ ਕਹਿੰਦੇ ਉਹ ਜਿਹਨੂੰ ਸਵਾਰਨਾ ਉਹਨੂੰ ਤੂੰ ਸਵਾਰਿਆ ਹੀ ਸਵਾਰਿਆ ਹੀ, ਜਿੰਦ ਸਵਾਰ ਕੇ ਲੈ ਕੇ ਚੱਲ। ਅੰਮ੍ਰਿਤ ਵੇਲਾ ਸੁਹਾਗ, ਤਾਰਿਆਂ ਦੀ ਛਾਂ ਹੋਵੇ ਗੁਰੂ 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 ਗੁਰੂ, ਆ ਚਾਂਕੜਾ ਤੇਰਾ ਵਜਿਆ, ਤੂੰ ਨਿਤਨੇਮੀ ਹੋਵੇ ਸੰਗਤ 'ਚ ਬੈਠੇ ਭਿੱਜ ਕੇ ਬੈਠੇ। ਆਖੋ ਸਤਨਾਮ। ਜਿਹੜੇ ਗੁਰੂ ਨੂੰ ਸੋਹਣੇ ਲੱਗ ਗਏ ਵਾਹੋ ਵਾਹੋ ਕਰਦੇ ਆ, ਜਿਹੜੇ ਵਾਹੋ ਦੇ ਵਿੱਚ ਉਤਰ ਗਏ ਵਾਹੋ, ਧਿਆਨ ਦੇਣਾ ਆਪਾਂ ਕਹਿੰਦੇ ਹਾਂ ਵਾਹ ਗੁਰੂ ਵਾਹ, ਵਾਹ ਦਾ ਮਤਲਬ ਆਸ਼ਚਰਜ ਉਸਮਾਤ ਗੁਰੂ
तू वाह जेड़ा मैनू हनेरे चो कढ़ के अज्ञानता दे हनेरे चो कढ़ के पातशाह जिने मैनू प्रकाश दिखाया मैनू राह दिखाया तू वाह तू वाह मेरा गुरु वाह जिने मैनू अंधकार चो कटिया जी अंधकार च ना कढ़दे ते ठेडे खांदे रह जांदे आ को सतनाम एक थां ते महाराज कहंदे मैं अंधले हर नाम लकुटी टहोनी कहते जिवे अन्ने दे सहारा सब तो वड्डा सहारा अन्ने दा की है जी अन्ने दा सब तो वड्डा सहारा की है ए टेणी दा को सतना जे अन्ने दे कोल डंगोरी ना होवे ना लकड़ दी ठेडे खांदा खांदा डिगदा डिगदा धक्के खांदा कहिंदे मर जाएगा को सतना इन्ना थिड़कदा थिड़कदा डोलदा डोलदा ठेडे खांदा मर जाएगा साहिब कहिंदे कहिंदे मैं अंधले असी भी अन्ने हाँ पातशाह असी अन्ने हर नाम लकुट्टी टहोनी लकुट्टी कहिंदे लकड़ी नूं टहोनी कहिंदे डंगोरी जिहड़ी लकड़ दी कहिंदे जे तेरा नाम मेरा सहारा ना होवे ना मेरी जिंद दा सहारा ना होवे कहिंदे मैं भी ठेडे खांदा खांदा मर जावां को सतनाम हनेरा ऐडा है अज्ञानता ऐडी है कहिंदे मैं मर जावां आ तेरा नाम मेरे पल्ले आ तेरे नाम दा सहारा आ तेरे भजन दा सहारा पातशाह कि मैं सिद्धा तेरे वल आ रहा को सतनाम इस लई संगत जीओ अपनी जिंद नूं सवारण दी आपां गल करिए जिंद नूं सवारण दी और ये पंगतियां अपने मन नूं संभालीए अपने मन नूं सुनाईए दास अपने मन नूं जत्था अपने मन नूं कल्ला कल्ला शरीर जिहड़ा बैठा अपने मन नूं मना सुन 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 वाहो वाहो करे सही जन सोहणे सोहणे मना सुन हरि वाहो वाहो करे सही जन सोहणे वाहो वाहो करे सही जन सोहणे तिन को पर जा पूजण आई तिन को पर जा पूजण आई तिन को पर बाबा दीप सिंह जी महाराज बाजा वाले नु किन्ने सोहने लगे किन्ने सोहने इन्ने सोहने लगे इन्ने सोहने कि बाजा वाले जदों नादेड़ जा रहे ने सचखंड हजूर साहब बाबा दीप सिंह महाराज ने चरण फाड़े पातशाह गरीब नु भी ले चले कहिंदे दीप सिंह तेरे को बड़े कारज लेने ने हाले बड़े कारज लेने ने क्योंकि जो गुरु ग्रंथ साहब महाराज के उतारे हुए उदो दो उतारे इकट्ठे किए एक भाई मणि सिंह जी बाबा मणि सिंह जी वह लिखते रहे एक बाबा दीप सिंह महाराज वह लिखते दो उतारे एक महाराज की भीड़ धन गुरु ग्रंथ साहब महाराज नादेड़ लै गए तो दूजा दमदमा साहब प्रकाश कर दिता दमदमा साहब वाली भीड़ उत्थे फिर मालक ने सेवा लाई उतारे करो गुरु ग्रंथ साहब महाराज दे गुटके साहब बनाओ उतारे करो बाणी दे बाणी घर घर वंडो नितनेमी बनाओ पंथ बद्ध करो अमृत संचार करो गऊ गरीब की रक्षा करो बड़िया जिम्मेवारियां दीप सिंह तुहाडे सिर ते छड के चलने आ पातशाह सिर पे हाथ रख दो कि जिम्मेवारियां पूरियां कर दो मेरे बाजा वाले कहन लगे कहिंदे दीप सिंह तू जिम्मेवारियां दी गल कर दे तैनू तां इन्ना कुछ दे के चले आ इन्ना कुछ दे के चले आ कि तेरे नाल बचन कीता खीसा साडा हाथ तेरा और जिन्नू मर्जी जो मर्जी जदों मर्जी दे दई तेरा हाथ नहीं होना गया को सपना किन्ने सोहने लगे होणगे बाजा वाले ते सोहने लगे ते अज वेख लो अज दे दिन तुसी अज दे दिन छड्डो अज दे दिन हुण तुसी हो आओ एक वारी शहीदगंज हो आओ तुसी अमृतसर साहब शहीदां
पैर रखने की जगह नहीं, पैर रखने की बाजा वाले इन्ने सोने लगे कि तीन कौ तीन कौ आगमन दिहाड़ है ना। अज आम तुसी ऐतवार वाले दिन कदर चुपारे वाले दिन भी चले जाओ, लख बंदा घट्टो घट साध संगत नतमस्तक होंदा जी। आखो सतनाम तीन कौ तर जा शब्द सुहाई वाह वाह करती रसना शब्द सुहाई पूरे शब्द प्रभ मिल आई पूरे शब्द प्रभ मिल प्रभ को मिल बोच है बाजा वाले का की हुकुम है खोज शब्द में साहिब यही कह रहे जी पूरे शब्द प्रभ मिल आई पूरे शब्द प्रभ मिल Oh.
जवानी गई बुढ़ापा आया फिर कितों सोना वो सपन गया गया ओ सोना बन जिदा सुहपन कदे फिका नहीं पैंदा को सपना ओ सोना बन जिदा सुहपन दिनों दिन चढ़ती कला दिनों दिन हो रंग चढ़दा जांदा साहिब की कहिंदे ने सोहणी सोहणी नानक ते जन सोहणी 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 नानक ते जन सोहणी जो रत्ते हर रंग लाए जो रत्ते हर रंग लाए जो सोहणे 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 नमक ते जन सोहणे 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 नमक ते जन सोहणे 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 नमक ते जन सोहणे सेई सुंदर सोहणे सेई सुंदर सोहणे दुनिया दे विच सोहणा बनन वास्ते पार्लर च जाना पैंदा है ब्यूटी पार्लर होंदे ने जिथे जाके बंदा कहिंदा मैनू सोहणा कर दे मेरे इदां दा मेकअप कर दे ओ दुकानां ने जिथे तन नूं सोहणा कीता जांदा जिथे तन का सुहापन वधाया जाता तो मन भी सोहना करन दा कोई टिकाणा है मन भी सोहना करन दी कोई दुकान है कोई हट्टी है साहिब कहते हैं जिस दिन चाओ आ गया ना मैं अपने मन को सोहना करना मन ते रंगत चढ़ाणी नाम दी कहते फिर एक काम करी सेई सुंदर सोहणे सेई सुंदर सोहणे साध संग जिन बहणे साध संग जिन मैं सत संगत साधियां दी संगत जिन्हां ने मन साधे ने जिन्हां ने सुहपन अपने अंदर वसाए जिहड़े अंदरों सोहणे ने ध्यान देना कोई तेन सोहना कर सकता है ना कोई सोहना कर सकता तन सोहना करना बड़े होर थावां होणगियां पर मन सोहना करन वास्ते इक्को एक थां ही एक
ਇੱਕੋ ਇੱਕ ਥਾਈ ਅੜੇ ਹੋਏ ਗੁਰਮੁਖਾਂ ਦੀ ਸੰਗਤ ਆਖੋ ਸਤਨਾਮ ਸਾਧੇ ਹੋਇਆਂ ਦੀ ਸੰਗਤ ਉੱਥੇ ਜਾ ਕੇ ਮਨ ਘੜਿਆ ਜਾਂਦਾ ਮਨ ਰੰਗਿਆ ਜਾਂਦਾ ਵਡਭਾਗੀਓ ਮਨ ਰੰਗ ਆਖੋ ਸਤਨਾਮ ਵਡਭਾਗੀਓ ਮਨ ਰੰਗ ਸਾਹਿਬ ਕਹਿੰਦੇ ਕੀ ਕਹਿੰਦੇ ਸੁੰਦਰ ਆਹ ਸੁੰਦਰ ਸੋਹਣੇ ਸੰਗ ਜਿੰਗ ਪਹਿਣੇ ਸਾਧ ਸੰਗ ਜਿੰਗ ਪਹਿਣੇ ਲੋਣੇ ਸੋਹਣੇ ਨਾਨਕ ਤੇ ਜਨ ਸੋਹਣੇ ਦੋਹਣੇ ਸੋਹਣੇ ਨਾਨਕ ਤੇ ਜਨ ਸੋਹਣੇ ਐਵੇਂ ਨੀ ਬਾਬਾ ਦੀਪ ਸਿੰਘ ਮਹਾਰਾਜ ਬਾਜਾਂ ਵਾਲੇ ਨੂੰ ਸੋਹਣੇ ਲੱਗੇ ਨਾ ਦੀਨ ਦੌਲ ਤਗੜਾ ਸੀ ਇਸ ਕਰਕੇ ਸੋਹਣੇ ਨਹੀਂ ਸੋਹਣੇ ਉੱਚੇ ਲੰਬੇ ਛਾਤੀ ਚੌੜੀ ਇਸ ਕਰਕੇ ਸੋਹਣੇ ਨਾ ਚਿਹਰਾ ਖੂਬਸੂਰਤ ਸੀ ਇਸ ਕਰਕੇ ਸੋਹਣੇ ਨਾ ਅੰਦਰ ਬਾਣੀ ਦਾ ਸੰਚਾਰ ਸੀ ਸੰਚਾਰ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਖਾਂ ਦੇ ਦਾਸ ਨੇ ਆ ਬਚਨ ਸੁਣੇ ਟੇਪ ਦੇ ਵਿੱਚ ਕਹਿੰਦੇ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ 111 ਜਪਜੀ ਸਾਹਿਬ ਦਾ ਨੇਮ ਸੀ ਨਿਤ ਦਾਤੋ ਸਤਨਾਮ 111 ਪਾਠ ਜਪਜੀ ਸਾਹਿਬ ਕਈ ਕਹਿੰਦੇ ਗਿਣਤੀ ਨਹੀਂ ਕਰਨੀ ਚਾਹੀਦੀ ਧਿਆਨ ਦੇਣਾ ਬਾਣੀ ਆਪਣਾ ਅਸਰ ਛੱਡਦੀ ਹੈ ਅਸੀਂ ਰੋਟੀ ਖਾਧੀ ਅਸੀਂ ਪਾਣੀ ਪੀਤਾ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾਧੇ ਅੰਦਰ ਜਾ ਕੇ ਉਹਨੇ ਕੀ ਵਿਸਵਾਦੀ ਖੇਡ ਖੇਡੀ ਉਹ ਸਾਨੂੰ ਨਹੀਂ ਪਤਾ ਉਹ ਭੋਜਨ ਸਾਡਾ ਖੂਨ ਬਣ ਰਿਹਾ ਰਕਤ ਬਣ ਕੇ ਅੰਦਰ ਸੰਚਾਰ ਕਰ ਰਿਹਾ ਉਹ ਭੋਜਨ ਸਾਨੂੰ ਊਰਜਾ ਦੇ ਰਿਹਾ ਉਹ ਭੋਜਨ ਤਾਕਤ ਦੇ ਰਿਹਾ ਤੁਸੀਂ 15-20 ਦਿਨ ਰੋਟੀ ਨਾ ਖਾਓ ਸਰੀਰ ਨਿਰਬਲ ਹੋ ਜਾਏਗਾ ਉਹ ਭੋਜਨ ਸਾਨੂੰ ਤਾਕਤ ਦੇ ਰਿਹਾ ਖੂਨ ਬਣਾ ਰਿਹਾ ਅੰਦਰ ਤਾਕਤ ਪੈਦਾ ਕਰ ਰਿਹਾ ਪਰ ਤੈਨੂੰ ਦਿਖਾਈ ਦੇ ਰਿਹਾ ਕਿਵੇਂ ਕਿਹੜੇ ਪ੍ਰੋਸੈਸ ਦੇ ਰਹੀ ਨਹੀਂ ਵਿਸਮਾਦੀ ਖੇਡ ਹੈ ਜੇ ਭੋਜਨ ਖਾ ਕੇ ਤਨ ਤਗੜਾ ਹੁੰਦਾ ਹੈ ਉਹ ਭਜਨ ਖਾ ਕੇ ਮਨ ਤਗੜਾ ਹੁੰਦਾ ਹੈ ਤੂੰ ਸਤਨਾਮ ਡੱਟ ਕੇ ਖਾ ਕੱਟ ਕੇ ਖਾ ਕਿਉਂਕਿ ਇਹ ਵਿਸਮਾਦੀ ਖੇਡ ਹੈ ਜਿੰਨਾ ਭਜਨ ਕਰੇਗਾ ਜਿੰਨਾ ਪਾਠ ਕਰੇਗਾ ਜਿੰਨਾ ਬਾਣੀ ਪੜ੍ਹੇਗਾ ਉਹਨਾਂ ਮਨ ਤਗੜਾ ਹੋਏਗਾ ਆਖੋ ਸਤਨਾਮ ਉਹਨਾਂ ਮਨ ਤਗੜਾ ਹੋਏਗਾ 111 ਪਾਠ ਜਪਜੀ ਸਾਹਿਬ ਦੇ ਬਾਬਾ ਦੀਪ ਸਿੰਘ ਜੀ ਨੇ ਫਿਰ ਧਿਆਨ ਦੇਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਉਤਾਰੇ ਕੀਤੇ ਚਾਰ ਉਦੋਂ ਚਾਰ ਤਖਤ ਸਨ ਚਾਰੋਂ ਤਖਤਾਂ ਤੇ ਇੱਕ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪਾਤਸ਼ਾਹ ਦਾ ਪ੍ਰਕਾਸ਼ ਹੁਣ ਇੱਕ ਗ੍ਰੰਥ ਸਾਹਿਬ ਲਿਖਣ ਵਾਸਤੇ ਸਾਧ ਸੰਗਤ ਕਿੰਨਾ ਸਮਾਂ ਚਾਹੀਦਾ ਆ ਦਾਸ ਕਾਨਪੁਰ ਗਿਆ ਫਿਰ ਧਿਆਨ ਨਾਲ ਸੁਣੋ ਕਾਨਪੁਰ ਉੱਥੇ ਨਾ ਕੋਈ ਗੁਰੂ ਦਾ ਸਿੱਖ ਹੈ ਉਹਨੇ ਮਹਾਰਾਜ ਨੇ ਬਹੁਤ ਬਖਸ਼ਿਸ਼ ਉਹਦੇ ਤੇ ਕੀਤੀ ਗੁਰੂ ਕੇ ਲਾਲ ਤੇ ਬੜੀ ਬਖਸ਼ਿਸ਼ ਕੀਤੀ ਜੀ ਬੜੀ ਕਿਰਪਾ ਉਹਨਾਂ ਨੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਹਾਲੇ ਪੂਰਾ ਉਤਾਰਾ ਕੀਤਾ ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਤਖਤ ਸਾਹਿਬ ਉਹਨਾਂ ਨੇ ਭੇਟਾ ਕੀਤਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਉਹ ਕਾਨਪੁਰ ਤੋਂ ਆਏ ਸਨ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੇ ਹੁਕਮ ਦੇ ਨਾਲ ਜੋ ਉੱਪਰ ਜਿਹੜੀ ਵੱਡੀ ਭੀੜ ਹੈ ਹਰ ਕੀ ਪੌੜੀ ਦੇ ਉੱਪਰ ਉਹਦੀ ਤਿਆਰੀ ਉਹ ਕਰਦੇ ਪਏ ਨੇ ਹਸਤ ਲਿਖਤ ਆਖੋ ਸਤਨਾਮ ਉਹ ਤਿਆਰੀ ਕਰਦੇ ਪਏ ਉਹਨਾਂ ਨੂੰ ਪਰਮਿਸ਼ਨ ਗ੍ਰਾਂਟ ਮਿਲੇ ਬਾਹਰੋਂ ਇਹਦਾ ਕਾਗਜ਼ ਆ ਰਿਹਾ ਬਾਹਰੋਂ ਇਹਦੀ ਸ਼ਾਹੀ ਆ ਰਹੀ ਹੈ ਸਾਰਾ ਇੰਤਜ਼ਾਮ ਉਹਨਾਂ ਨੇ ਕੀਤਾ ਔਰ ਉਹ ਇੱਕ ਇੰਨੀ ਸੋਹਣੀ ਲਿਖਾਈ ਜਦੋਂ ਦਾਸ ਕਾਨਪੁਰ ਪਹੁੰਚਣ ਉਹ ਜਦੋਂ ਦੀਵਾਨ ਤੋਂ ਦਾਸ ਬਾਹਰ ਆਇਆ ਤੇ ਮੈਨੂੰ ਕਹਿੰਦੇ ਭਾਈ ਸਾਹਿਬ ਵੀ ਇੱਕ ਬੇਨਤੀ ਚਲੋ ਏਦਾਂ ਆਪਾਂ ਉਤਾਰੇ ਕੀਤੇ ਤੇ ਬਸ ਖਾਲੀ ਹੁਣ ਅਖੀਰਲਾ ਅੰਗ ਰਹਿ ਗਿਆ ਆਖੋ ਸਤਨਾਮ ਰਾਗ ਮਾਲਾ ਦਾ ਬਸ ਇੱਕ ਅੰਗ ਹੀ ਕਹਿੰਦੇ ਕਹਿੰਦੇ ਰਹਿ ਗਿਆ ਉਹ ਸੰਪੂਰਨਤਾ ਸਾਰੀ ਹੁਣ ਹੋ ਗਈ ਮਾਲਕ ਦੀ ਬਖਸ਼ਿਸ਼ ਦੇ ਨਾਲ ਕਹਿੰਦੇ ਇੱਕ ਵਾਰੀ ਤੂੰ ਦਰਸ਼ਨ ਕਰ ਮੈਂ ਕਹੀ ਮੇਰੇ ਵੱਡੇ ਭਾਗ ਜਦੋਂ ਜਾ ਕੇ ਉਹਨਾਂ ਨੇ ਦਰਸ਼ਨ ਕਰਾਏ ਮੈਂ ਹੈਰਾਨ ਹੋ ਗਿਆ ਮੈਂ ਕਿਹਾ ਇੰਨੀ ਸੋਹਣੀ ਲਿਖਾਈ ਤਾਂ ਪ੍ਰਿੰਟਿੰਗ ਦੀ ਵੀ ਨਹੀਂ ਪ੍ਰਿੰਟਿੰਗ ਵਿੱਚ ਵੀ ਕਿਤੇ ਨਾ ਕਿਤੇ ਚਲੋ ਇਹ ਗੁਰੂ ਦੀ ਬਖਸ਼ਿਸ਼ ਇਹ ਨਦਰ ਹੈ
ਤੇ ਮੈਂ ਵੈਸੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਕਿੰਨਾ ਕਿੰਨਾ ਸਮਾਂ ਤੁਹਾਨੂੰ ਲੱਗਦਾ? ਉਹ ਹੱਸ ਪਏ। ਮੈਂ ਕਿਹਾ ਜੀ ਕਿੰਨਾ ਸਮਾਂ? ਕਹਿੰਦੇ ਜੀ ਇਹ ਹੁਣ ਗੁਰੂ ਦੀ ਬਖਸ਼ਿਸ਼ ਹੈ, ਮੈਂ ਵੈਸੇ ਦੱਸਦਾ ਨੀ। ਕਹਿੰਦੇ ਲਗਭਗ 14-15 ਘੰਟੇ ਆਖੋ ਸਤਨਾਮ ਲਾਏ ਤੇ ਤਾਂ ਇੰਨੇ ਸਮੇਂ ਦੇ ਵਿੱਚ ਜਾ ਕੇ ਆ ਮਹਾਰਾਜ ਨੇ ਸੇਵਾ ਲਈ, ਆਖੋ ਸਤਨਾਮ। ਮੈਂ ਕਹਿੰਦਾ ਤੁਸੀਂ ਤਾਂ ਦੀਨ ਦੁਨੀਆਂ ਤੋਂ ਪਰੇ ਹੋ ਗਏ, ਦੁਨੀਆਦਾਰੀ ਤੋਂ ਟੁੱਟ ਕੇ। ਕਹਿੰਦੇ ਮੇਰੇ ਲਈ ਕੋਈ ਦੁਨੀਆਦਾਰੀ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਕੋਈ ਜੀਣਾ ਕੋਈ ਮਰਨਾ, ਮੇਰੇ ਲਈ ਬਸ ਆ ਸੇਵਾ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਣੀ ਸੇਵਾ ਆਪ ਮੇਰੀ ਝੋਲੀ ਚ ਪਾਈ ਮੇਰੇ ਬਾਜਾਂ ਵਾਲੇ ਨੇ, ਬਸ ਆ ਸੇਵਾ ਮੇਰੀ ਮੁੱਖ ਹੈ। ਆਖੋ ਸਤਨਾਮ ਮੁੱਖ। ਮੈਂ ਉੱਥੇ ਅੰਦਾਜ਼ਾ ਲਾਇਆ ਹੁਣ ਇੱਕ ਇੱਕ ਗ੍ਰੰਥ ਸਾਹਿਬ ਲਿਖਣ ਵਾਸਤੇ ਇੰਨਾ ਸਮਾਂ। ਤੇ ਬਾਬਾ ਦੀਪ ਸਿੰਘ ਮਹਾਰਾਜ ਤੁਸੀਂ ਪ੍ਰੈਕਟੀਕਲ ਹੋ ਕੇ ਸੋਚਿਓ, ਪ੍ਰੈਕਟੀਕਲ ਹੋ ਕੇ ਵਿੱਚ ਚੁੱਪੀ ਮਾਰ ਕੇ ਆਪਾਂ ਸੋਚੀਏ ਕਿੰਨਾ ਸਮਾਂ ਲੱਗਦਾ ਹੋਊਗਾ, ਕਿੰਨਾ ਸਮਾਂ। ਇੰਨੇ ਰੁਝੇਵੇਂ ਤੋਂ ਬਾਅਦ ਵੀ, ਇੰਨੇ ਪਾਠ ਜਪਜੀ ਸਾਹਿਬ, ਇੰਨੇ ਰੁਝੇਵੇਂ ਤੋਂ ਬਾਅਦ ਵੀ ਪੰਥਕ ਵਿਚਾਰਾਂ, ਇੰਨੇ ਸਮੇਂ ਤੋਂ ਬਾਅਦ ਵੀ ਹੋਰ ਮਸਲੇ, ਹਰ ਚੀਜ਼ ਨੂੰ ਵੇਖਣਾ ਸਾਧ ਸੰਗਤ। ਉਹ ਤਾਂ ਦਿਨ ਰਾਤ ਗੁਰੂ ਦੀ ਹਜ਼ੂਰੀ ਚ ਨੇ। ਆਖੋ ਸਤਨਾਮ। ਫਿਰ ਸੋਹਣੇ ਨਾ ਲੱਗੇ ਇਹੋ ਜਿਹੀਆਂ ਜਿੰਦਾਂ ਮੇਰੇ ਗੁਰੂ ਨਾਨਕ ਮੇਰੇ ਬਾਜਾਂ ਵਾਲੇ ਨੂੰ ਬੜੀਆਂ ਸੋਹਣੀਆਂ ਲੱਗਦੀਆਂ ਨੇ। ਸੋਹਣੇ ਨਾਮ ਤੇ ਜਨ ਸੋਹਣੇ, ਸੋਹਣੇ ਨਾਮ ਤੇ ਜਨ ਸੋਹਣੇ, ਵਾਹੋ ਵਾਹੋ ਕਰਸੇ ਜਨ ਸੋਹਣੇ, ਵਾਹੋ ਵਾਹੋ ਕਰਸੇ ਜਨ ਸੋਹਣੇ। ਆ ਪੰਕਤੀ ਹੋ ਰਹੀ ਜੀ, ਉਹ ਪੰਕਤੀ ਉਹ ਸੀ ਵਾਹੋ ਵਾਹੋ ਕਰੇ ਸਹੀ ਜਨ ਸੋਹਣੇ। ਇੱਥੇ ਮਹਾਰਾਜ ਕਹਿੰਦੇ ਸੇ ਜਨ ਸੋਹਣੇ, ਵਾਹੋ ਵਾਹੋ ਕਰਸੇ ਜਨ ਸੋਹਣੇ, ਵਾਹੋ ਵਾਹੋ ਕਰਸੇ ਜਨ ਸੋਹਣੇ। ਹਰ ਤਿੰਨ ਕੈ ਸੰਗ ਮਿਲਾਏ, ਹਰ ਤਿੰਨ ਕੈ ਸੰਗ ਮਿਲਾਏ, ਸੋਹਣੇ ਨਾਨਕ ਤੇ ਜਨ ਸੋਹਣੇ, ਸੋਹਣੇ ਸੋਹਣੇ ਨਾਨਕ ਤੇ ਜਨ ਸੋਹਣੇ, ਸੋਹਣੇ ਬੋਲੋ ਸੋਹਣੇ ਨਾਨਕ ਤੇ ਜਨ ਸੋਹਣੇ, ਸੋਹਣੇ ਸੋਹਣੇ ਨਾਨਕ ਤੇ ਜਨ ਸੋਹਣੇ। ਗੁਰਮੁਖ ਸਦਾ ਦਰ ਸੋਹਣੇ, ਇਹ ਵੱਖਰੇ ਵੱਖਰੇ ਪ੍ਰਮਾਣ ਨੇ। ਕਹਿੰਦੇ ਸਰੀਰਕ ਸੁਹੱਪਣ ਸਦਾ ਵਾਸਤੇ ਰਹਿੰਦਾ? ਨਹੀਂ ਰਹਿੰਦਾ। ਕੋਈ ਮਨ ਕਰਕੇ ਗੁਰੂ ਨੂੰ ਸੋਹਣਾ ਲੱਗ ਗਿਆ ਨਾ, ਕਹਿੰਦੇ ਸਦਾ ਦਰ ਸੋਹਣੇ। ਪਰ ਕੌਣ? ਗੁਰਮੁਖ, ਜਿਹੜਾ ਗੁਰੂ ਦੇ ਸਨਮੁਖ ਰਹਿੰਦਾ, ਗੁਰੂ ਦੇ ਵਿਚਾਰਾਂ ਦੇ ਸਨਮੁਖ ਰਹਿੰਦਾ, ਗੁਰੂ ਦੀ ਸੋਚ ਦੇ ਸਨਮੁਖ ਰਹਿੰਦਾ। ਮੈਂ ਸੱਚ ਕਹਿ ਦਿੰਦਾ, ਜਦੋਂ ਕੋਈ ਸਿੱਖ ਗੁਰੂ ਦੇ ਹੁਕਮ ਤੋਂ ਵਚਨ ਤੋਂ ਪਰੇ ਹੁੰਦਾ, ਫਿਰ ਉਹ ਸਨਮੁਖ ਤਾਂ ਨਾ ਰਿਹਾ, ਫਿਰ ਸਨਮੁਖ ਨਾ ਰਿਹਾ। ਜਦੋਂ ਗੁਰੂ ਦੇ ਬਚਨਾਂ ਤੋਂ ਪਰੇ ਹੋ ਗਿਆ, ਗੁਰੂ ਦੀ ਆਗਿਆ ਤੋਂ ਪਰੇ ਹੋ ਗਿਆ, ਫਿਰ ਕਿਸੇ ਦੇ ਤਾਂ ਸਨਮੁਖ ਹੋਏਗਾ ਨਾ, ਕਿਸੇ ਦੇ। ਫਿਰ ਉਹ ਰਹਿੰਦਾ ਮਨ ਦੇ ਸਨਮੁਖ। ਆਖੋ ਸਤਨਾਮ। ਜਦੋਂ ਮਨ ਦੇ ਸਨਮੁਖ ਰਹਿੰਦਾ, ਫਿਰ ਆਪਾਂ ਉਹਨੂੰ ਕਹਿੰਦੇ ਮਨਮੁਖ, ਕਿਉਂਕਿ ਮਨ ਦੇ ਸਨਮੁਖ ਹੈ। ਜੋ ਮਨ ਕਹਿ ਰਿਹਾ ਉਹ ਕਰਨਾ। ਗੁਰੂ ਕਹਿੰਦੇ ਅੰਮ੍ਰਿਤ ਵੇਲਾ ਤੇਰਾ ਨਿਤਨੇਮ ਦਾ ਵੇਲਾ, ਮਨ ਕਹਿੰਦੇ ਸੋ ਜਾ ਹਾਲੇ। ਆਖੋ ਸਤਨਾਮ, ਸੋ ਜਾ ਹਾਲੇ। ਗੁਰੂ ਕਹਿੰਦੇ ਦੇਖੀ ਆਇਆ ਨਿਗੁਰਾਣਾ ਜਾਈ, ਮੱਥੇ ਤੇ ਮੋਹਰ ਲਵਾ ਕੇ ਜਾਈ ਗੁਰੂ ਦੀ, ਇਸ ਦਰ ਕਰ ਦਵਾਂ ਮੈਂ। ਆਖੋ ਸਤਨਾਮ। ਅੱਗੇ ਅੱਗੇ ਜੋ ਬਹੁਤ ਪਹਿਲਾਂ ਜਦੋਂ ਯੁੱਗ ਸੀ ਨਾ, ਬਹੁਤ ਪੁਰਾਤਨ ਯੁੱਗ, ਉਦੋਂ ਗੁਲਾਮ ਮੰਡੀ ਦੇ ਵਿੱਚ ਵਿਕਿਆ ਕਰਦੇ ਸਨ। ਮੰਡੀ ਦੇ ਵਿੱਚ ਗੁਲਾਮ ਖਰੀਦੇ ਜਾਂਦੇ ਸਨ, ਤੇ ਗੁਲਾਮ ਖਰੀਦ ਕੇ ਨਾ ਮੋਹਰ ਲਾ ਦਿੱਤੀ ਜਾਣੀ ਸੀ। ਪਤਾ ਕਿੱਥੇ ਮੋਹਰ ਲਾ ਦਿੱਤੀ ਜਾਣੀ ਸੀ? ਆ ਮੱਥੇ ਤੇ। ਆਖੋ ਸਤਨਾਮ। ਕਿਉਂਕਿ ਸਰੀਰ ਦਾ ਇੱਥੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਅੰਗ ਸਾਸਕ ਕਜਿਆ ਜਾ ਸਕਦਾ, ਕਹਿੰਦੇ ਨਾ ਕਜਿਆ ਜਾ ਸਕਦਾ,
पर आ एक चीज मथा ए नहीं कजिया जा सकता आखो सतनाम आ मथा जेड़ा कजिया नहीं ए मथे ते ना मोर ला दते हो कि ए करीम खान दा त्यागन ए करीम खान दा गुलाम है ए फलाने दा गुलाम है भाई नंद लाल जी कहेंगे कहते मैं भी मथे ते मोर लवा ली है आखो सतनाम मैं भी मोर लवा ली है कि ए बाजा वाले दा गुलाम है लाल साध गुलाम गुरु गोबिंद सिंह फिर नंद लाल जी कहते कहते गुरु गोबिंद सिंह जी का गुलाम ओ नहीं बाजा वाले तेरे कुत्ते की गुलामी मैनू करनी पवे नंद लाल दे वड्डे भाग साध कहते ने कुत्ते कहते लाल साध गुलाम पातशाह कहते थोड़े तक गुलामी नंद लाल दे वड़े भाग लाल सत गुलाम गुरु गोबिंद सिंह मेरे साहब कहते मथे ते दाग लवा जा मोर लवा जा दागिया जा माथे दाग दगाना दागिया जा ओ सिखा दूरों पता लग जावे ए बाजा वाले दा है तेनू हाथ नहीं पाना को सतमा गुरमुख सदादर सोहणे गुरमुख सदादर सोहणे गुरमुख सदादर सोहणे गुरमुख सदादर सोहणे आनी गुरमुख सदादर सोहणे गुरमुख सदादर सोहणे गुर का शब्द कमाए शब्द कमाए हां जी गुर का शब्द कमाए किस कारण करके सोने गुरु दे शब्दां दी कमाई करदे ने कमाई कमाई करदे पढ़दे सुनदे ते मनदे सुनिया मनिया मन कीता बोलो ना सुनिया मनिया मन कीता अंतरगत तीर्थ अंदर ही तू ऐसा स्नान करेगा कि मैल लथदी जाएगी तो अंदर ही तू तीरथ बन जाएगा आखो सतनाम अंदर ही तेरे तीरथ हो जाए इसलिए सचे पातशाह कहिंदे कहिंदे ओ सोहणे किवें गुर का शब्द ते कमाए गुर का शब्द कमाए जदों कोई गुरु का शब्द कमाएगा मैं अकीदे नाल कहिंदा अकीदे नाल अंतर शांत सदा सुख अंतर शांत सदा जेड़ा गुरु दे नाल हल नहीं जुड़िया जेड़ा गुरु दी बाणी दे नाल नहीं जुड़िया ओ बहुत होंदिया होया भी व्याकुल रहेगा ओ बहुत होंदा होया भी व्याकुल रहेगा होर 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 ते जेड़ा जुड़िया ना ओ थोड़े विच ही संतोखी होएगा ओ थोड़े विच ही संतोखी होएगा जेड़े हले गुरु नाल नहीं जुड़िया अपने तो कोई अगे लंघ रहा ईरखा की अग दे विच आके बड़े कुकर्म कर बैठेगा होर माड़िया हरकत जेड़ा गुरु के शब्द के विच है कमाई के विच उदो कोई उसको अगे लंघेगा शुक्र करेगा शुक्र करेगा शुक्र करेगा कोई ये भी लंघी है आखो सतनाम सतसंग मेरे साहब की कह दी अंतर शांत सदा सुख अंतर शांत सदा सुख दर सच्चे सो बापाए दर सच्चे सो बापाए सोहणे सोहणे नाम ते ग्रंथ सोहणे सुन रहे
सोने की गल सुन के मन चाओ आवे तिना देख मन चाओ पांच सत मिनट की समाप्ति है जी तिना देख मन चाओ बस अपने अंदर झाती मारो तुहानू पता लग जाएगा अंदरला कितना साफ है ते या कितना क्रूप है किन्ना सोहना है सोने का विपरीत क्रूप वह रूप वाला वो क्रूप अंदरला तुहानू खुद पता लग जाएगा अपने अंदर की चाट बंदा कोई विरला जड़ा मारदा है आखो सतनाम कोई नहीं तो बंदा दूजे की ही अंदर झात मारदा इहदे अंदर आ दोष इहदे अंदर आ गुना आ औगुण वह कदे अपने गरीबान दे विच भी झांक लै आखो सतनाम फरीदा जे तू अकल लतीफ जे सियाणा है ना बाबा फरीद जी कहिंदे गुरु ग्रंथ साहिब महाराज च बह के कहिंदे जे तू अकल लतीफ काले लिख ना लेर ना लिखी ना लिखी ना लिखी काले दे नाल तू भी काला हो जाएगा बदसूरत हो जाएगा अंदर क्रूप हो जाएगा कहिंदे आपने ना गरीबान में तू हर वेले झाती मारदा दूजे दे गरीबान दे विच ओ इदां दा ओ इदां दा ओ कदे ए भी कह दे मैं इदां कदे कह दे जदों देखते असं दूसरे के दोष देखते जो बाबा आनंद सिंह महाराज बचन करते कहते कोई दुनियावी कचहरी के कोर्ट के अगर गुनाह कबूल कर ले कहते सजा घट हो जाती है को सतनाम गुनाह कबूल कर ले सजा घट हो जाती कहते गुरु नानक की बारगाह के अगर कोई अपना गुनाह अंदरों कबूल कर ले सजा घट नहीं और माफी हो जाया करती है को सतनाम माफ हो जाती है सचे पातशाह कृपा कर पर गुनाह आप सतगुरु अगे अपना रखांगे ना अपना रोग तां रहिंदे मैं पता होएगा अपने गरीबान मैं सिर नीवा कर मैं वेखना आ जाए वेखना आ जाए अज सोने दियां बातां करदिया करदिया मन नूं चाओ आ जाए असीं भी वह कुछ करिए कि गुरु नूं सोहणे लग जाए दुनिया नूं सोहणे लगण दे सारी जिंदगी लंघाती पर अज तो बाद जिंदगी लंघा कि मैं गुरु नूं सोहणा किवें लगा मैं की करा कि अपने कंत नूं पा जावां अपने साहिब नूं पा जावां को सतनाम इन्नी कु सेवा आप जी ने प्रवान करनी सतसंगत बेअंत माया पेटा संगतां वल्लों बख्शिश होई है ये जिन्नी तुसीं माया दित्ती गुरु नानक साहब की कृपा दे नाल लुधियाणे तीन चैरिटेबल हस्पताल मेरे बाजां वाले गुरु गोबिंद सिंह महाराज सिर पर हाथ रख के सेवा लै रहे उन्होंने अनल प्यारे प्यारे भाई दया सिंह जी उन्होंने नाम के उपर यह सारे हस्पताल चल रहे हैं तीन हस्पताल ते दो अकैडमिया ने सत संगत जी अज रोग जड़ा है मेडिकल बहुत महंगी हो दरम्याना बंदा तो वैसे ही मर जाता है तो जो गरीब तो कख जोगा नहीं रहता कख जोग उथे यह नहीं किया जाता आम हस्पतालों से होता माया रख इलाज शुरू होगा जे उ कोई गरीब हूँ कमाता ही 150 रुपया 200 रुपया महीने का कमा रहा है तो दिहाड़ी का कमा रहा है महीने से उन्हें 8000-7000 कमाया मान लो 8000 कमा 5-6000 खा गया पल्ले की बचे तो जो रोग आते हैं इलाज करने पैसे नहीं बिना इलाज के मर जाता जो वो ये हस्पताल तुहाडे हस्पताल च आता अगर वह कह दे भी मेरे को इन्ने ही पैसे ने तो उन्ने ही पैसे चा इलाज भावें वध लगते हो जो कह दे मेरे को नहीं आप कहने इलाज करा तेरा इलाज होना जरूरी माया संगत बहुत दे दें कीर्तना च बहुत संगत आ जिनी तुम माया दें दे ना यह सारा दमड़ा थोड़ी मन समझ के उत्ते लगता जी दास का अपनी महाराज ने किरत बख्शिश की आ जे सिंह ने नाल इन्हों की अपनी अपनी किरत है प्रशादा किरत तो चलता है ये नहीं कहा जाता उन्होंने पहले माया रख आप कहने तू टेस्ट करा दवाइया लै तकरीबन 1 लख तो 1.25 लख रुपए तक सत्संग दवाइया हर महीने गरीबों फ्री दित्तियां जांदियां सचे पातशाह की कृपा जिहड़ी अखां का ऑपरेशन फैक्टो मशीन दे राही स्टिचलैस ऑपरेशन फोल्डेबल लैंस पा के चिट्टे मोतीए का जिहड़ा कीता जांदा कोई बाहर लैंदा 18000 कोई 20000 कोई 15 भी लैंदा उथे असी रेट रखे जी 2950 रुपये केवल दरम्याने बंदे वास्ते 54 सौ रुपया
ਤੇ ਕੋਈ ਗਰੀਬ ਅਗਰ ਆ ਜਾਵੇ ਉਹ ਕਹੇ ਜੀ ਮੇਰੇ ਕੋਲ 2950 ਨਹੀਂ ਮੇਰੇ ਕੋਲ ਤਾਂ 1000 ਰੁਪਿਆ ਅਸੀਂ ਕਹਿੰਦੇ ਤੂੰ 1000 ਦੇ 1950 ਅਸੀਂ ਕੋਲੋਂ ਪਾ ਕੇ ਉਹਦਾ ਉਹ ਆਪਰੇਸ਼ਨ ਜਿਹੜਾ ਆਪਰੇਸ਼ਨ ਬਾਹਰ 18000 ਦਾ ਉਹਦਾ 1000 ਦਿਓ ਤੇ ਜੇ ਕੋਈ ਗਰੀਬ ਆ ਕੇ ਕਹਿ ਦੇਵੇ ਮੇਰੇ ਕੋਲ ਮਾਇਆ ਨਹੀਂ ਹੁਣ ਇੱਕ ਗਰੀਬ ਮੈਂ ਦੱਸਿਆ ਜਿਹੜਾ 7-8 ਹਜ਼ਾਰ 9 ਹਜ਼ਾਰ ਕਮਾ ਰਿਹਾ ਧਿਆਨ ਦੇਣਾ ਜਿਹੜਾ 7-8-9 ਹਜ਼ਾਰ ਕਮਾ ਰਿਹਾ ਉਹ ਖਾਈ 8-9 ਇੰਨੀ ਮਹਿੰਗਾਈ ਹੁਣ ਉਹਦੀ ਅੱਖ ਖਰਾਬ ਹੋ ਗਈ ਉਹ ਉਹਦੇ ਕੋਲ ਪੈਸੇ ਨਹੀਂ ਉਹ ਖਰਾਬ ਹੋਈ ਜਾ ਰਹੀ ਉਹਦੇ ਕੋਲ ਵਿਚਾਰੇ ਕੋਲ ਪੈਸੇ ਹੀ ਨਹੀਂ ਹੈ ਉਹ ਕਿੱਥੋਂ ਇਲਾਜ ਕਰਾਏਗਾ ਹੁੰਦੀ ਜਾ ਰਹੀ ਹੁਣ ਇੱਕ ਸਟੇਜ ਐਸੀ ਆ ਜਾਂਦੀ ਕਿ ਡਾਕਟਰ ਵੀ ਹੱਥ ਖੜੇ ਕਰ ਦਿੰਦਾ ਹੁਣ ਤੇਰੀ ਅੱਖ ਦਾ ਕੋਈ ਇਲਾਜ ਨਹੀਂ ਹੋ ਸਕਦਾ ਅੱਖੋ ਸਤਨਾਮ ਕੋਈ ਇਲਾਜ ਤੇ ਉੱਥੇ ਜਦੋਂ ਉਹ ਆਉਂਦਾ ਹਰ ਵੀਰਵਾਰ ਨੂੰ ਹਫ਼ਤੇ 'ਚ ਇੱਕ ਦਿਨ ਰੱਖਿਆ ਹਰ ਵੀਰਵਾਰ ਨੂੰ ਆਪਰੇਸ਼ਨ ਹੁੰਦੇ ਨੇ ਕਦੇ 12 ਕਦੇ 15 ਕਦੇ 18 ਕਦੇ 20 ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹਰ ਵੀਰਵਾਰ ਨੂੰ ਹੀ ਦੋ ਤਿੰਨ ਆਪਰੇਸ਼ਨ ਫ੍ਰੀ ਹੁੰਦੇ ਹੁਣ ਉਹ ਬੰਦਾ ਆ ਕੇ ਕਹਿ ਦਿੰਦਾ ਮੇਰੇ ਕੋਲ ਮਾਇਆ ਨਹੀਂ ਮੇਰੀ ਅੱਖਾਂ ਜਾ ਰਹੀ ਉਹਨੂੰ ਇਹ ਨਹੀਂ ਕਹਿ ਦਿੰਦਾ ਮਾਇਆ ਰੱਖ ਨਹੀਂ 10 ਰੁਪਏ ਦੀ ਪਰਚੀ ਹੈ ਖਾਲੀ 10 ਰੁਪਏ ਦੀ 2 ਦਿਨ ਦੀ ਦਵਾਈ ਉਹਨੂੰ ਫ੍ਰੀ ਉਹਦੇ ਵਿੱਚ ਜਦੋਂ ਆਪਰੇਸ਼ਨ ਹੁੰਦਾ ਆਪਰੇਸ਼ਨ ਦੀ ਸਾਰੀ ਦਵਾਈ ਫ੍ਰੀ ਐਨਕ ਫ੍ਰੀ ਉਹਦਾ ਆਪਰੇਸ਼ਨ ਦਾ ਖਰਚਾ ਪੂਰਾ ਫ੍ਰੀ ਤੇ ਜਿਹੜੀ ਦਵਾਈਆਂ ਨਾਲ ਉਹਨੂੰ ਦੇਣੀਆਂ ਉਹ ਵੀ ਫ੍ਰੀ ਭਾਈ ਤੂੰ ਤੇਰੀ ਅੱਖ ਰਾਜੀ ਹੋਣੀ ਜ਼ਰੂਰੀ ਹੈ ਮਾਇਆ ਸੰਗਤ ਬਹੁਤ ਦੇ ਦਿੰਦੀ ਹੈ ਕੋ ਸਤਨਾਮ ਸੰਗਤ ਕਾਮ ਧੇਨ ਗੁਰ ਤੁਹਾਡੇ ਵਿੱਚੋਂ ਹੀ ਬੜੇ ਐਸੇ ਸਰੀਰ ਬੈਠੇ ਹੁੰਦੇ ਕਹਿ ਦਿੰਦੇ 2950 ਹੀ ਹੈ ਨਾ ਆਹ ਪਕੜੋ ਜੀ 1-2950 ਰੁਪਈਏ ਆਹ ਸਾਡੇ ਵੱਲੋਂ ਇੱਕ ਅੱਖ ਦੀ ਰੋਸ਼ਨੀ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆ ਕੋ ਸਤਨਾਮ ਮੈਂ ਕਈ ਵਾਰੀ ਕਿਹਾ ਕਰਦਾ ਹੱਥ ਚਲਾ ਜਾਏ ਆਰਟੀਫਿਸ਼ੀਅਲ ਲਿਮਸ ਲੱਗ ਜਾਂਦੇ ਹੱਥ ਕੰਮ ਕਰਨ ਜੋਗਾ ਹੋ ਜਾਂਦਾ ਪੈਰ ਚਲੇ ਜਾਣ ਆਰਟੀਫਿਸ਼ੀਅਲ ਲਿਮਸ ਲੱਗ ਜਾਂਦੇ ਭੱਜਣ ਜੋਗਾ ਨਹੀਂ ਤੇ ਤੁਰਨ ਜੋਗਾ ਤਾਂ ਹੋ ਜਾਂਦਾ ਨਾ ਓਏ ਅੱਖਾਂ ਹੀ ਚਲੀਆਂ ਜਾਣ ਬੰਦਾ ਹੀ ਖਤਮ ਹੋ ਗਿਆ ਆਰਟੀਫਿਸ਼ੀਅਲ ਅੱਖ ਲਾ ਕੇ ਵੀ ਕੀ ਬਣਨਾ ਬੰਦਾ ਹੀ ਖਤਮ ਹੋ ਗਿਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਹਸਪਤਾਲ ਚੱਲ ਰਹੇ ਨੇ ਤੁਹਾਡੀਆਂ ਸੀਸਾਂ ਮੇਰੇ ਬਾਜਾਂ ਵਾਲਿਆਂ ਦੀ ਸੀਸਾਂ ਸਦਕਾ ਪਿਆਰੇ ਭਾਈ ਦਇਆ ਸਿੰਘ ਜੀ ਜੋ ਸਾਡੀ ਕੌਮ ਦੇ ਪਹਿਲੇ ਸਿੰਘ ਹੋਏ ਨੇ ਆਖੋ ਸਤਨਾਮ ਪਹਿਲੇ ਸਿੰਘ ਬਾਜਾਂ ਵਾਲੇ ਸਿੰਘ ਦੇ ਵਿੱਚ 6ਵੇਂ ਨੰਬਰ ਤੇ ਸਨ ਆਖੋ ਸਤਨਾਮ ਪਹਿਲੇ ਸਿੰਘ ਸਾਡੀ ਕੌਮ ਦੇ ਪਿਆਰੇ ਭਾਈ ਦਇਆ ਸਿੰਘ ਜੀ ਉਹਨਾਂ ਦੇ ਨਾਮ ਦੇ ਉੱਪਰ ਇਹ ਸਾਰੀ ਸੰਸਥਾ ਚੱਲ ਰਹੀ ਹੈ ਤਿੰਨੋਂ ਹਸਪਤਾਲ ਉਹਨਾਂ ਦੇ ਨਾਮ ਨੂੰ ਸਮਰਪਿਤ ਨੇ ਬਾਜਾਂ ਵਾਲੇ ਦੀ ਮਿਹਰ ਸਦਕਾ ਇਹ ਸਾਰੇ ਉਪਰਾਲੇ ਹੋ ਰਹੇ ਗੁਰੂ ਕੇ ਲਾਲ ਸਾਧ ਸੰਗਤ ਜੀਓ ਪ੍ਰਬੰਧਕ ਕਮੇਟੀ ਜਿੰਨੀ ਵੀ ਪਿਆਰ ਹੈ ਬਾਬਾ ਰਤਨ ਸਿੰਘ ਜੀ ਇਹਨਾਂ ਦਾ ਸਥਾਨ ਮਹਾਂਪੁਰਖਾਂ ਦਾ ਜਿਨ੍ਹਾਂ ਨੇ ਸਾਧ ਸੰਗਤ ਬਾਜਾਂ ਵਾਲੇ ਦੀ ਬੇਅੰਤ ਖੁਸ਼ੀਆਂ ਲਈਆਂ ਦੇਖੋ ਤਨ ਤੇ ਤਾਂ ਹੰਡਾਇਆ ਤਨ ਤੇ ਹਰ ਚੀਜ਼ ਹੰਡਾਈ ਪਰ ਬਾਜਾਂ ਵਾਲੇ ਦੀ ਖੁਸ਼ੀ ਲੈ ਗਏ ਆਖੋ ਸਤਨਾਮ ਬਾਜਾਂ ਵਾਲੇ ਦੀ ਖੁਸ਼ੀ ਉਹਨਾਂ ਦਾ ਤਪੋ ਸਥਾਨ ਤੇ ਆਪ ਜੀ ਬਹਿ ਕੇ ਇਹ ਸਮਾਗਮ ਸੱਚੇ ਪਾਤਸ਼ਾਹ ਸਿਰ ਤੇ ਹੱਥ ਰੱਖ ਕੇ ਸਾਡੇ ਸਾਰੇ ਪਾਸੋਂ ਸੇਵਾ ਲੈ ਰਹੇ ਨੇ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਸਾਧ ਸੰਗਤ ਜੀ ਸਰਦਾਰ ਬਲਵਿੰਦਰ ਸਿੰਘ ਜੀ ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕਰਵਾਏ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਗੁਰੂ ਕੇ ਲਾਲ ਬਹੁਤ ਪਿਆਰ ਵਾਲੀ ਰੱਸੀ ਹੋਈ ਰੂ ਬਾਬਾ ਨਿਹਾਲ ਸਿੰਘ ਜੀ ਗੁਰੂ ਕੇ ਲਾਲ ਸੱਚੇ ਪਾਤਸ਼ਾਹ ਜੀ ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਸਥਾਨ ਹਰੀਆਂ ਵੇਲਾ ਉਹਨਾਂ ਦੇ ਸਥਾਨ ਤੋਂ ਸੱਚੇ ਪਾਤਸ਼ਾਹ ਉੱਥੇ ਸੇਵਾ ਲੈ ਰਹੇ ਇਹਨਾਂ ਪਾਸੋਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਬੜੀਆਂ ਅਸੀਸਾਂ ਬਖਸ਼ਿਸ਼ ਕੀਤੀਆਂ ਕਿ ਸਾਹਮਣੇ ਆਪ ਜੀ ਬਹਿ ਕੇ ਉਹਨਾਂ ਨੇ ਅਸੀਸਾਂ ਬਖਸ਼ਿਸ਼ ਕੀਤੀਆਂ ਦੱਸ ਰਹਿਆਂ ਨੂੰ ਮੇਰਾ ਰੱਖਿਓ ਸਾਧ ਸੰਗਤ ਜੀ ਬਾਹਰ ਸਟਾਲ ਲੱਗਾ ਜਿਹਨਾਂ ਨੂੰ ਵੀ ਸੀੜੀਆਂ ਚਾਹੀਦੀਆਂ ਹੋਣ ਜਾਂ ਇੱਕ ਚਿਪ ਲੁਧਿਆਣੇ ਦੀ ਸੰਗਤ ਪਿਆਰ ਕਰਦੀ ਲੁਧਿਆਣੇ ਦੀ ਸੰਗਤ ਨੇ ਨਾ ਦੱਸ ਰਿਆਂ ਨੂੰ ਕਹਿ ਕੇ ਕਹਿੰਦੇ ਬਾਹਰੋਂ ਤਾਂ ਭਾਵੇਂ ਮਿਲਦੀ ਪਰ ਆਪਣੀ ਆਵਾਜ਼ ਦੇ ਵਿੱਚ ਤੁਸੀਂ ਇੱਕ ਚਿਪ ਤਿਆਰ ਕਰੋ ਉਹ ਚਿਪ ਤਿਆਰ ਕੀਤੀ ਗਈ ਹੈ ਉਹਦੇ 5 ਧੁਨਾਂ ਨੇ 3 ਵਾਹਿਗੁਰੂ ਧੁਨ ਤੇ 2 ਧੰਨ ਗੁਰੂ ਨਾਨਕ ਦੇ ਧੁਨ ਇੱਕ ਬਟਨ ਲੱਗਾ ਤੁਸੀਂ ਬਟਨ ਨੱਪੋਗੇ ਪਹਿਲੀ ਧੁਨ ਆ ਜਾਏਗੀ ਫਿਰ ਬਟਨ ਨੱਪੋਗੇ ਦੂਜੀ ਫਿਰ ਬਟਨ ਨੱਪੋਗੇ ਤੀਜੀ ਉਹ ਸਾਰਾ ਦਿਨ ਚੱਲਦੀ ਰਹਿੰਦੀ ਸਾਰਾ ਦਿਨ ਆਪਣੇ ਘਰ 'ਚ ਲੱਗੀ ਦੱਸ ਰਿਆਂ ਦੇ ਆਪਣੇ ਘਰ 'ਚ ਲੱਗੀ ਉਹ ਜਦੋਂ ਅਸੀਂ ਅੰਦਰ ਵੜਦੇ ਹਾਂ ਨਾ ਜੇ ਧੰਨ ਗੁਰੂ ਨਾਨਕ ਦੀ ਧੁਨ ਲਈ ਧੰਨ ਗੁਰੂ ਨਾਨਕ ਕੰਨਾਂ 'ਚ ਉਹੀ ਚੀਜ਼ ਪੈਣੀ ਅੰਦਰ ਸਿਮਰਨ ਸ਼ੁਰੂ ਹੋ ਜਾਂਦਾ ਵਾਹਿਗੁਰੂ ਦੀ ਵਾਈਬ੍ਰੇਸ਼ਨ ਵਾਹਿਗੁਰੂ ਧੁਨ ਲਾ ਦਿਓ ਪੂਰਾ ਦਿਨ ਵਾਹਿਗੁਰੂ ਚੱਲਦਾ ਉਹ ਘਰ 'ਚ ਵਾਈਬ੍ਰੇਸ਼ਨ ਲੱਗੀ ਰਹਿੰਦੀ ਤੇ ਤੁਸੀਂ ਦੁਕਾਨਾਂ 'ਤੇ ਲਾਓ ਰਾਤੀ 8 ਵਜੇ ਤੁਸੀਂ ਦੁਕਾਨ ਬੰਦ ਕਰਕੇ ਆ ਕੇ ਅੰਦਰ ਚੱਲਦੀ ਪਈ ਵਾਹਿਗੁਰੂ ਧੰਨ ਗੁਰੂ ਨਾਨਕ ਉਹ ਪਹਿਰਾ ਬਣਿਆ ਰਹੇਗਾ ਉਹ ਵੀ ਆਪ ਜੀ ਬਾਹਰੋਂ ਪ੍ਰਾਪਤ ਕਰ ਸਕਦੇ ਹੋ ਗੁਰੂ ਨਾਨਕ ਸਾਹਿਬ ਮਿਹਰ ਕਰਨ ਹਰ ਰੋਜ਼ ਫਤਿਹ TV ਦੇ ਰਾਹੀਂ ਨਿਰਵਾਣ ਕੀਰਤਨ ਦੇ ਟਾਈਟਲ ਥੱਲੇ ਸਾਧ ਸੰਗਤ 9:30 ਸਵੇਰੇ 9:30 ਦਸ ਰਿਆਂ ਦਾ ਕੀਰਤਨ ਆਉਂਦਾ ਜਿਹੜੀਆਂ ਸੰਗਤਾਂ ਵੇਖਦੀਆਂ ਅਸੀਸਾਂ ਬਖਸ਼ਿਸ਼ ਕਰਦੀਆਂ ਧੰਨਵਾਦ
ਜਿਹੜੇ ਨਹੀਂ ਦੇਖਦੇ ਆਪ ਜੀ ਦੀ ਅਸੀਸਾਂ ਦੀ ਲੋੜ, ਆਪ ਜੀ ਮਿਹਰ ਭਰਿਆ ਹੱਥ ਰੱਖਣਾ ਜੀ। 9:30 ਰੋਜ਼ਾਨਾ ਹੀ ਫਤਿਹ ਟੀਵੀ ਦੇ ਵਿੱਚ ਸਵੇਰੇ ਗੁਰਬਾਣ ਕੀਰਤਨ ਦੇ ਟਾਈਟਲ ਥੱਲੇ ਅੱਧਾ ਘੰਟਾ ਸਤਸੰਗ ਜੀ ਉਹ ਰੋਜ਼ ਕਥਾ ਕੀਰਤਨ ਦੇ ਇਹ ਵਿਚਾਰਾਂ ਰਾਹੀਂ ਆਪ ਜੀ ਦੇ ਨਾਲ ਸਾਂਝ ਹੁੰਦੀ ਹੈ। ਅਸੀਸਾਂ ਬਖਸ਼ਿਸ਼ ਕਰੋ, ਔਪਣ ਦੀ ਪੜੀਏ ਕਰੀ ਦੀ ਸਮਾਪਤੀ ਸਾਰੇ ਕਿਰਪਾ ਕਰਿਓ। ਆਹੋ ਕਰੇ ਸਹੀ ਜਨ ਸੋਹਣੇ, ਆਹੋ ਕਰੇ ਸਹੀ ਜਨ ਸੋਹਣੇ, ਪਰ ਜਾ ਪੂਜਣੇ ਤਿੰਨ ਕੋ, ਪਰ ਜਾ ਪੂਜਣਾਈ ਤਿੰਨ ਕੋ, ਪਰ ਜਾ ਸਹੀ ਜਾਣ ਸੋ।